ਚਲੋ ਜੀ ਚਲੋ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਬਹੁਤ ਲੰਬੇ ਸਮੇਂ ਬਾਅਦ ਅੱਜ ਫਿਰ ਆਪਾਂ ਵਲੌਗ ਬਣਾ ਰਹੇ ਹਾਂ ਜੀ ਤੁਹਾਡੀ ਸੰਗਤ ਦੀ ਭਰਪੂਰ ਮੰਗ ਦੇ ਉੱਤੇ। ਵੈਸੇ ਮੈਂ ਥੋੜ੍ਹਾ ਜਿਹਾ ਵਿੱਚ ਬ੍ਰੇਕ ਲੈ ਲਈ ਸੀਗੀ ਅਤੇ ਖੈਰ ਮਹਾਰਾਜ ਦੀ ਕਿਰਪਾ ਜਦੋਂ ਹੁੰਦੀ ਹੈ ਨਾ ਉਦੋਂ ਹੀ ਸਾਰੇ ਕਾਰਜ ਹੋਣੇ ਹੁੰਦੇ ਆ ਅਤੇ ਇਹ ਵਲੌਗ ਵੀ ਇੱਕ ਕਾਰਜ ਹੀ ਹੈ। ਸੋ ਅੱਜ ਅਸੀਂ ਜਾ ਰਹੇ ਹਾਂ ਜੀ ਸਿੰਘਾਪੁਰ ਜਿਹੜਾ ਕਿ 21 ਤਰੀਕ ਹੈ ਜੀ ਨਹੀਂ ਅੱਜ 21 ਹੈ ਹਾਂ ਚਲੋ 21 ਤੋਂ ਲਾ ਲਓ 21 ਤੋਂ ਲਾ ਲਓ ਹਾਂ 21 ਤਰੀਕ ਤੋਂ ਲੈ ਕੇ ਅਤੇ ਅਸੀਂ 30 ਤਰੀਕ ਤੱਕ ਸਿੰਘਾਪੁਰ ਹਾਂ ਜੀ ਅਤੇ ਸਤਿਗੁਰ ਦੀ ਬਖਸ਼ਿਸ਼ ਨਾਲ ਆਪਾਂ ਜਾ ਰਹੇ ਹਾਂ ਜੀ ਉੱਥੇ ਰਲ ਮਿਲ ਕੇ ਗੁਰੂ ਗੁਰੂ ਕਰਾਂਗੇ ਸਤਿਗੁਰਾਂ ਦੀ ਉਸਤਤ ਕਰਾਂਗੇ ਸਿਫਤ ਸਲਾਹ ਕਰਾਂਗੇ ਜੀ। ਸੋ ਆਪਾਂ ਚੱਲਦੇ ਹਾਂ ਜੀ ਬਾਕੀ ਜੋ ਵੀ ਅਪਡੇਟਾਂ ਹੋਣਗੀਆਂ ਤੁਹਾਨੂੰ ਦਿੰਦੇ ਜਾਵਾਂਗੇ। ਅਮਨਜੋਤ ਸਿੰਘ ਸਾਰੇ ਕਾਗਜ਼ਾਤ ਆਪਣੇ ਚੈੱਕ ਕਰਦੇ ਹੋਏ ਮੈਂ ਕਿਹਾ ਕ੍ਰੋਸ ਚੈੱਕ ਮਾਰ ਲਈਏ ਹਾਂ ਮਾਰਨੇ ਚਾਹੀਦੇ ਜੀ ਅਤੇ ਅਮਰਜੀਤ ਭਾਅ ਜੀ ਸਾਨੂੰ ਛੱਡਣ ਚੱਲੇ ਨੇ ਅਤੇ ਚਲੀਏ ਜੀ ਬਾਕੀ ਅਪਡੇਟਾਂ ਦਿੰਦੇ ਹਾਂ। ਠੰਡ ਬਹੁਤ ਹੋ ਗਈ ਹੈ ਠੰਡ ਠੰਡ ਪੂਰੀ ਹੈ ਖੱਬੇ ਕੱਢੋ। ਲਓ ਜੀ ਪੈ ਗਏ ਹਾਂ ਰੋਡ 'ਤੇ ਹਾਈਵੇ 'ਤੇ ਕੀ ਕਿਹਾ ਪੈ ਗਏ ਹਾਂ ਰੋਡ 'ਤੇ ਹਾਈਵੇ 'ਤੇ ਰੋਡ 'ਤੇ ਪੈਣਾ ਪਤਾ ਹੀ ਕਿਵੇਂ ਕਹਿੰਦੇ ਆ ਯਾਰ ਭਾਅ ਜੀ ਪੰਜਾਬੀ ਵਾਲਾ ਪੈ ਗਏ ਹਾਂ ਰੋਡ 'ਤੇ ਪੈ ਗਏ ਹਾਂ ਉਹ ਕਹਿੰਦੇ ਨਾ ਰਾਹ 'ਤੇ ਪੈ ਗਏ ਆ ਅਤੇ ਉਹ ਹੀ ਵਾਲਾ ਆਇਆ ਰੋਡ 'ਤੇ ਪੈ ਸਮਝ ਗਿਆ ਮੈਂ ਉਦਾਂ ਗੱਲ ਕਰਦਾ ਨਹੀਂ ਮੈਂ ਲੰਮੇ ਪੈਣ ਵਾਲੀ ਗੱਲ ਨਹੀਂ ਕੀਤੀ ਵੈਸੇ ਯਾਨੀ ਕਿ ਕਹਿਣ ਦਾ ਭਾਵ ਗੱਡੀ ਰੋਡ 'ਤੇ ਪੈ ਗਈ ਹੈ ਯਾਰ ਸੱਚ ਆ ਕੇ ਬਾਅਦ 'ਚੋਂ ਕੰਪਲੇਂਟਾਂ ਆਉਣ ਲੱਗ ਪੈਂਦੀਆਂ ਕੈਮਰੇ 'ਚ ਮੂੰਹ ਵਾੜ ਲੈਂਦਾ ਮੈਂ ਸੋਰੀ ਇਸ ਲਈ ਆ ਸਾਹਮਣੇ ਲੱਗੀ ਸਕਰੀਨ ਹਾਂ ਇੱਥੇ ਮੈਂ ਦੇਖਾਂਗੇ ਕੈਮਰੇ 'ਚ ਮੂੰਹ ਨਹੀਂ ਵਾੜਦਾ ਮੂੰਹ 'ਚ ਸੋਹਣਾ ਲੱਗਦਾ ਕੈਮਰੇ 'ਚ ਮੂੰਹ ਨਹੀਂ ਵਾੜ ਲੈਂਦਾ ਮੂੰਹ 'ਚ ਕੈਮਰਾ ਵਾੜ ਲੈਂਦਾ ਉਹ ਯਾਰ ਉਹ ਕਈ ਵਾਰੀ ਐਕਸਾਈਟਡ ਹੋ ਜਾਂਦਾ ਨਾ ਬੰਦਾ ਫਿਰ ਕੀ ਕਰ ਸਕਦੇ ਹਾਂ ਕਦੀ ਕਦੀ ਹੋ ਜਾਵੇ ਤਾਂ ਉਹਦੇ ਲਈ ਮਾਫ਼ੀ ਦੇ ਦਿਓ ਜੀ ਪਤਾ ਨਹੀਂ ਲੱਗਦਾ ਲਓ ਜੀ ਧੁੰਦ ਸਟਾਰਟ ਹੋ ਗਈ ਲਓ ਜੀ ਪਹੁੰਚ ਗਏ ਹਾਂ ਜੀ ਆਪਾਂ ਅੰਮ੍ਰਿਤਸਰ ਏਅਰਪੋਰਟ 'ਤੇ ਅਤੇ ਤੁਸੀਂ ਦੇਖੋ ਮੌਸਮ ਦਾ ਹਾਲ ਵਾਹਿਗੁਰੂ ਸੱਚੇ ਪਾਤਸ਼ਾਹ ਦੇਖੋ ਸਾਰਿਆਂ ਪਾਸੇ ਧੁੰਦ ਹੀ ਧੁੰਦ ਕਿੰਨੀ ਕਿੰਨਾ ਕੋਹਰਾ ਹੈ ਹਾਂਜੀ ਮਹਾਰਾਜ ਠੰਡ ਬਹੁਤ ਹੈ ਸੱਚੀ ਯਾਰ ਯੂਰਪ ਇੱਥੇ ਹੀ ਬਣਿਆ ਪਿਆ ਅੱਜ ਸੱਚੀ ਬਹੁਤ ਠੰਡ ਹੈ ਅੱਜ ਪੂਰੀ ਹੈ ਖਿੱਚ ਕੇ ਹੋਈ ਵੀ ਠੰਡ ਯਾਰ ਵੈਸੇ ਸੋਚੀਏ ਬਈ ਇਹ ਸ਼ਹਾਦਤਾਂ ਦੇ ਦਿਨ ਇੱਦਾਂ ਦੇ ਦੇਖੋ ਕਿੰਨੀ ਠੰਡ ਹੈ ਸਹੀ ਗੱਲ ਹੈ ਅਤੇ ਜਦੋਂ ਮੈਂ ਕਹਿੰਦਾ ਹੁਣ ਤਾਂ ਬਿਲਡਿੰਗਾਂ ਖੜੀਆਂ ਹੋ ਗਈਆਂ ਹੁਣ ਤਾਂ ਠੰਡ ਘੱਟ ਗਈ ਹੈ ਅਤੇ ਉਹ ਟਾਈਮ ਯਾਦ ਕਰੋ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਕਿੱਦਾਂ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਹੋਏਗਾ ਅਤੇ ਆਲਾ ਦੁਆਲਾ ਸਾਰਾ ਖਾਲੀ ਹੁੰਦਾ ਸੀ ਉਦੋਂ ਟਰਾਲੀ ਨਹੀਂ ਲੱਭ ਰਹੀ ਟਰਾਲੀ ਨਹੀਂ ਲੱਭ ਰਹੀ ਕਿੰਨੀ ਕਿੰਨੀ ਦੂਰ ਤੱਕ ਦੇਖ ਕੇ ਆ ਅੱਛਾ
ਸੋ ਯਾਦ ਕਰੀਏ ਉਹ ਦਿਨਾਂ ਨੂੰ ਜਦੋਂ ਸਾਹਿਬਜ਼ਾਦਿਆਂ ਨੂੰ ਕਿੱਦਾਂ ਠੰਡੇ ਬੁਰਜ ਵਿੱਚ ਰੱਖਿਆ ਪਰ ਈਨ ਨਹੀਂ ਮੰਨੀ ਉਹਨਾਂ ਨੇ, ਅਤੇ ਕਿੱਡੇ ਸਿਰੜੇ ਸੀਗੇ, ਅਤੇ ਉਹ ਉਹ ਸਮਾਂ ਸੋਚ ਕੇ ਨਾ ਮਨ ਕੰਬਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਉਹਨਾਂ ਦੇ ਚਾਰੇ ਲਾਲ ਮਾਂ ਗੁਜਰੀ, ਉਹਨਾਂ ਦੀ ਸ਼ਹਾਦਤ ਨੂੰ ਨਮਸਕਾਰ ਕਰਿਆ ਕਰੀਏ, ਯਾਦ ਕਰੀਏ ਕਰੀਏ ਕਿ ਉਹਨਾਂ ਨੇ ਕਿੱਦਾਂ ਸਾਨੂੰ ਸ਼ਹਾਦਤਾਂ ਦੇ ਕੇ ਸਾਨੂੰ ਸਿੱਖੀ ਬਖਸ਼ ਗਏ, ਯਾਦ ਕਰਿਆ ਕਰੀਏ। ਦੇਖੋ ਠੰਡ ਸਾਡੀ ਇਹ ਠੰਡ ਦੇ ਵਿੱਚ ਬੱਸ ਹੋਈ ਪਈ ਹੈ। ਮੈਂ ਇੱਧਰ ਤੁਹਾਡੇ ਨਾਲ ਗੱਲਾਂ ਕਰ ਰਿਹਾ, ਗੱਡੀ ਪਤਾ ਨਹੀਂ ਕਿੱਥੇ ਚੱਲ ਗਈ ਸਾਡੀ, ਮੈਂ ਪਿੱਛੇ ਇਕੱਲਾ ਹੀ ਰਹਿ ਗਿਆ। ਲਓ ਜੀ ਲੱਭ ਗਈ ਗੱਡੀ ਸਾਨੂੰ, ਮੈਂ ਭਾਅ ਜੀ ਦੇਖੀ ਜਾਂਦਾ, ਮੈਂ ਕਿਹਾ ਕਿੱਧਰ ਚੱਲ ਗਏ, ਮੈਂ ਪਿੱਛੇ ਲੱਗਾ ਹੋਇਆ ਗੱਲਾਂ ਕਰਨ। ਚਲੋ ਕੋਈ ਗੱਲ ਨਹੀਂ। ਲਓ ਜੀ ਆ ਗਏ ਹਾਂ ਜੀ ਅੰਦਰ, ਅਤੇ ਕਰੋ ਜੀ ਦਰਸ਼ਨ। ਚਲੋ ਜੀ ਸਾਡੀ ਬੋਰਡਿੰਗ ਹੋ ਗਈ ਹੋਈ ਹੈ, ਸਿਕਿਉਰਿਟੀ ਹੋ ਗਈ ਹੈ, ਅਤੇ ਆਪਾਂ ਹੁਣ ਚੱਲਦੇ ਹਾਂ ਜੀ ਗੇਟ ਵੱਲ ਨੂੰ। ਅੰਮ੍ਰਿਤਸਰ ਦਾ ਜਿਹੜਾ ਏਅਰਪੋਰਟ ਹੈ ਨਾ, ਇਹ ਬਹੁਤ ਸੋਹਣਾ ਬਣਾ ਰਹੇ ਨੇ ਡੇ ਬਾਏ ਡੇ, ਅਤੇ ਬਣਦਾ ਹੀ ਜਾ ਰਿਹਾ ਕੁਛ ਨਾ ਕੁਛ ਨਵਾਂ। ਜਦੋਂ ਆਪਾਂ ਆਉਂਦੇ ਹਾਂ ਨਾ, ਅਤੇ ਕੁਛ ਨਾ ਕੁਛ ਇੱਥੇ ਨਵਾਂ ਹੀ ਬਣਿਆ ਹੁੰਦਾ, ਕਿਉਂ ਸਿਮਰਨ ਜੀ? ਸਹੀ ਗੱਲ ਹੈ, ਅਜੇ ਚੱਲੀ ਜਾਂਦਾ ਕੰਮ। ਹਾਂਜੀ ਦੇਖੋ ਜੀ, ਆਪਾਂ ਹਾਰਮੋਨੀਅਮ ਜਿਹੜੇ ਆ ਨਾ, ਇਹ ਆਪਣੇ ਹੱਥਾਂ ਵਿੱਚ ਹੀ ਲੈ ਕੇ ਜਾਈਦੇ ਆ, ਆਪਣਾ ਮਤਲਬ ਜਹਾਜ਼ ਦੇ ਅੰਦਰ ਹੀ। ਉਹਦਾ ਰੀਜ਼ਨ ਇਹ ਹੈ ਕਿ ਇਹ ਜਿਹੜੇ ਫਲਾਈਟ ਵਾਲੇ ਹੁੰਦੇ ਨੇ ਨਾ, ਇਹ ਤੋੜ ਦਿੰਦੇ ਆ ਜੇ ਆਪਾਂ ਜਮ੍ਹਾਂ ਕਰਾ ਦਈਏ, ਉਹ ਮਾਰਦੇ ਚੁੱਕ ਚੁੱਕ ਕੇ, ਅਤੇ ਹਾਂ ਸਾਹ ਹੀ ਚੜ ਗਿਆ ਮੈਨੂੰ ਤਾਂ। ਅਸੀਂ ਨਹੀਂ ਜਾਣਾ ਲੱਗੇ, ਸਾਨੂੰ ਸੀਟ 'ਤੇ ਲੈ ਕੇ ਜਾਓ, 7 ਵਜੇ ਨੂੰ ਤੁਹਾਨੂੰ ਇੱਥੇ ਲੈ ਜਾਵਾਂਗੇ। ਅਤੇ ਥੋੜ੍ਹਾ ਜਿਹਾ ਕਹਿਣਾ ਕੂਣਾ ਪੈਂਦਾ ਉਹਨਾਂ ਨੂੰ, ਪਿਆਰ ਨਾਲ ਸਮਝਾਉਣਾ ਪੈਂਦਾ ਵੀ ਇਹ ਸਾਜ਼ ਜਿਹੜੇ ਟੁੱਟ ਜਾਂਦੇ ਆ, ਅਤੇ ਫਿਰ ਉਹ ਲਿਆਣ ਦਿੰਦੇ ਆ। ਬਟ ਇਹ ਹੈ ਵੀ ਜਿਹੜੇ ਹਾਰਮੋਨੀਅਮ ਹੈ ਥੋੜ੍ਹੇ ਜਿਹੇ ਬਾਕੀ ਹਾਰਮੋਨੀਅਮ ਨਾਲ ਥੋੜ੍ਹੇ ਜਿਹੇ ਛੋਟੇ ਹੁੰਦੇ ਆ, ਤਾਂ ਕਰਕੇ ਕੈਬਿਨ ਸਾਈਜ਼ ਕਹਿੰਦੇ ਆਪਾਂ ਇਹਨਾਂ ਨੂੰ। ਇਹ ਜਿੰਨੀਆਂ ਜੈਕਟਾਂ ਆਪਾਂ ਇੱਥੇ ਪਾਈਆਂ ਨਾ, ਸਭ ਉੱਤਰ ਜਾਣੀਆਂ ਜਦੋਂ ਆਪਾਂ ਸਿੰਗਾਪੁਰ ਉਤਰਨਾ, ਜਦੋਂ ਸਿੰਗਾਪੁਰ ਉਤਰਨਾ ਸਾਰੀਆਂ ਜੈਕਟਾਂ ਉੱਤਰ ਜਾਣੀਆਂ। ਹਾਂ ਲਓ ਜੀ, ਸਿਮਰਨ ਜੀ ਚਾਹ ਲੈ ਕੇ ਆਏ ਸਾਡੇ ਵਾਸਤੇ। ਚਾਹ ਲਿਆਓ ਜੀ, ਲਓ ਜੀ ਚਾਹ। ਇੱਥੋਂ ਬਾਲਾ ਜੀ ਤੋਂ ਲੈ ਗਏ? ਹਾਂਜੀ। ਲਓ ਜੀ, ਫਲਾਈਟ ਸਾਡੀ ਹੋ ਗਈ ਲੇਟ, ਅਤੇ ਲੇਟ ਵੀ ਹੋ ਗਈ ਕਾਫੀ, ਸਵੇਰ ਦੀ ਇਹ 3 ਘੰਟੇ ਲੇਟ ਹੋ ਚੁੱਕੀ ਹੋਈ ਹੈ, ਅਤੇ ਆਪਾਂ ਪਹਿਲਾਂ ਘਰੋਂ ਨਿਕਲੇ ਹਾਂ ਲੇਟ, ਕਿਉਂਕਿ ਸਾਨੂੰ ਪਤਾ ਸੀਗਾ ਫਲਾਈਟ ਸਾਡੀ ਲੇਟ ਹੈ, ਅਤੇ ਲੇਟ ਨਿਕਲ ਕੇ ਵੀ ਅਸੀਂ ਇੱਥੇ ਕਾਫੀ ਅਰਲੀ ਹਾਂ, ਅਤੇ ਹਾਲੇ ਵੀ 1 ਵਜੇ ਦੀ ਫਲਾਈਟ ਹੈ, ਅਤੇ ਸਾਡਾ ਟਾਈਮ ਇਸ ਟਾਈਮ 12:05 ਹੋ ਚੁੱਕੇ ਹੋਏ, ਅਜੇ ਵੀ ਸਾਡਾ ਆਲਮੋਸਟ 1 ਘੰਟਾ ਪਿਆ ਹੋਇਆ, ਅਤੇ ਅਜੇ ਵੀ ਨਹੀਂ ਪਤਾ ਕਿਉਂਕਿ ਧੁੰਦ ਬਹੁਤ ਆ ਬਾਹਰ, ਤੁਹਾਨੂੰ ਦਿਖਾਇਆ ਸੀਗਾ, ਬਾਕੀ ਦੇਖਦੇ ਹਾਂ ਕਿੰਨੇ ਕੁ ਵਜੇ ਉੱਡਦੀ ਹੈ ਫਲਾਈਟ। ਹੈ ਨਾ, ਸਾਰੀਆਂ ਸਵਾਰੀਆਂ ਬੈਠੀਆਂ ਹੋਈਆਂ ਜੀ। ਚਲੋ ਜੀ, ਗੇਟ ਵੱਲ ਨੂੰ ਜਾ ਰਹੇ ਹਾਂ ਜੀ, ਆਫਟਰ ਆਲ ਫਲਾਈਟ ਵਾਲਿਆਂ ਨੇ ਆਵਾਜ਼ ਮਾਰ ਲਈ ਹੈ, ਅਤੇ ਹੁਣ ਚੱਲਦੇ ਹਾਂ। ਹਾਂਜੀ ਭਾਅ ਜੀ, ਆ ਗਏ ਹਾਂ ਜਹਾਜ਼ ਦੇ ਵਿੱਚ। ਕਿੱਥੇ? ਹਜ਼ਾਰ 'ਚ ਆ ਗਏ ਅੱਜ, ਤੁਸੀਂ ਹਜ਼ਾਰ 'ਚ ਜਾਣਾ? ਕੋਈ ਕਹਿੰਦਾ ਸੀਗਾ, ਕਹਿੰਦਾ ਭਾਈ ਸਾਹਿਬ ਤੁਸੀਂ ਹਜ਼ਾਰ 'ਚ ਚੱਲੇ। ਚਲੋ, ਉੱਡਣਾ ਤਾਂ ਉਹ ਵੀ ਹੈ,
ਚਲੋ ਜੀ ਉੱਡ ਪਏ ਹਾਂ ਜੀ ਅਸੀਂ, ਅਤੇ ਮਤਲਬ ਦਿਖਾ ਨਹੀਂ ਸਕਦੇ ਵੀ ਕਿਉਂਕਿ ਅਸੀਂ ਸੈਂਟਰ ਵਾਲੀ ਸੀਟਾਂ 'ਚ ਬੈਠੇ ਹਾਂ ਅਤੇ ਉੱਦਾਂ ਜਹਾਜ਼ ਉੱਡ ਪਿਆ ਹੋਇਆ। ਵਾਈਫਾਈ ਕਨੈਕਟ ਕਰਨ ਦੇ ਖਾਣ ਪੀਣ ਨੂੰ ਕੀ ਦਿੰਦੇ, ਭੁੱਖ ਲੱਗੀ ਹੈ। ਮਜ਼ਾ ਆ ਗਿਆ, ਥੋੜਾ ਥੋੜਾ ਖਾਣਾ ਸੀਗਾ ਪਰ ਸਵਾਦ ਸੀਗਾ। ਹਾਂਜੀ ਪਹੁੰਚ ਗਏ, ਪਹੁੰਚ ਗਏ ਮਹਾਰਾਜ। ਹੈਲੋ ਜੀ, ਪਹੁੰਚ ਗਏ ਹਾਂ ਜੀ ਅਸੀਂ ਸਿੰਗਾਪੁਰ, ਅਤੇ ਹੁਣ ਅਸੀਂ ਜਾ ਰਹੇ ਹਾਂ ਜੀ ਇੱਥੋਂ ਦੀ ਕੀ ਕਹਿੰਦੇ ਉਹਨੂੰ ਇਮੀਗ੍ਰੇਸ਼ਨ 'ਤੇ, ਹੈ ਨਾ, ਇਮੀਗ੍ਰੇਸ਼ਨ 'ਤੇ ਜਾ ਰਹੇ ਹਾਂ। ਸੋਰੀ, ਕਾਨਪੁਰ ਹੁੰਦੇ ਹਾਂ ਕਦੀ ਨਾਗਪੁਰ, ਹੁਣ ਅਸੀਂ ਹਾਂ ਸਿੰਗਾਪੁਰ। ਇਹ ਵੀ ਗੱਲ ਠੀਕ ਹੈ। ਚਲੋ ਜੀ, ਪਹੁੰਚ ਗਏ ਜੀ ਸਿੰਗਾਪੁਰ, ਅਤੇ ਭੈਣ ਜੀ ਹੋਰੀ ਹਰਜੀਤ ਕੌਰ ਭੈਣ ਜੀ ਨੇ ਉਹ ਲੈਣ ਆਏ ਨੇ ਸਾਨੂੰ, ਅਤੇ ਬਸ ਹੁਣ ਅਸੀਂ ਬਾਹਰ ਹੀ ਆ ਗਏ ਆਲਮੋਸਟ। ਅਤੇ ਹੁਣ ਅਸੀਂ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ, ਅਤੇ ਉਸ ਤੋਂ ਬਾਅਦ ਆਪਣੀ ਰਿਹਾਇਸ਼ 'ਤੇ। ਸਿੰਗਾਪੁਰ ਪਹੁੰਚਦੇ ਹਾਂ ਸਾਰ ਹੀ ਆਪਾਂ ਸੜਕ 'ਤੇ ਆ ਗਏ, ਅਤੇ ਗੱਲ ਇਹ ਆ ਵੀ ਥੋੜ੍ਹਾ ਜਿਹਾ ਵੋਕ ਕਰਨ ਨੂੰ ਦਿਲ ਕਰ ਰਿਹਾ ਸੀਗਾ, ਮੈਂ ਕਿਹਾ ਚਲੋ ਪਹਿਲਾਂ ਵੋਕ ਹੀ ਕਰੀਏ ਕਿਉਂਕਿ ਬੈਠੇ ਆਏ ਨਾ ਸਵੇਰ ਦੇ, ਅਸੀਂ ਜਹਾਜ਼ ਵਿੱਚ ਬੈਠੇ ਹਾਂ, ਪਹਿਲਾਂ ਗੱਡੀ 'ਚ ਬੈਠੇ ਸੀਗੇ ਫਿਰ ਜਹਾਜ਼ ਵਿੱਚ, ਫਿਰ ਗੱਡੀ 'ਤੇ ਆਏ ਹਾਂ, ਹੁਣ ਮੇਰਾ ਮਨ ਸੀਗਾ ਕਿ ਤੁਰ ਲਈਏ। ਸੋ ਤੁਸੀਂ ਦੇਖੋ ਸਿੰਗਾਪੁਰ ਵੀ ਦੇਖੋ ਅਤੇ ਤੁਸੀਂ ਨਾਲ ਨਾਲ ਇੰਜੋਏ ਕਰੋ, ਅਤੇ ਆਪਾਂ ਨਾਲ ਨਾਲ ਕਰਦੇ ਹਾਂ ਵੋਕ। ਪਿੱਛੇ ਨੇ ਕੈਮਰੇ 'ਤੇ ਅਮਨਜੋਤ ਸਿੰਘ ਅਤੇ ਆਹ ਸਿੰਘ ਸਾਡੇ ਨਾਲ ਨੇ ਜਿਹੜੇ ਸਾਨੂੰ ਘੁੰਮਾਉਣ ਲੈ ਚੱਲੇ ਨੇ। ਹਾਂਜੀ ਮਹਾਰਾਜ, ਭਾਜੀ ਮਾਰ ਨੀ ਕਹਿੰਦੇ ਥੱਲੇ ਕਰ ਲੋ ਯਾਰ, ਬਾਰਿਸ਼ ਦਾ ਪਤਾ ਨੀ ਹੱਲ ਵੀ ਪੈ ਰਹੀ ਹੈ। ਵਾਹ ਵਾਹ, ਇੱਥੇ ਆ ਕੇ ਨਾ ਫੋਨ ਵੀ ਐਚ ਡੀ ਹੋ ਜਾਂਦਾ। ਸਹੀ ਕਹਿੰਦਾ ਜੀ, ਦੱਬੋ ਮਹਾਰਾਜ ਦੱਬੋ, ਬਾਰਿਸ਼ ਪੈ ਰਹੀ ਹੈ, ਮੈਂ ਕਿਹਾ ਕਰੰਟ ਨਾ ਪੈ ਜਾਵੇ, ਆਪਾਂ ਯਾਤਰੀ ਦਾ ਸਹਾਰਾ ਲਈਏ। ਸੇਫਟੀ ਉੱਧਰ ਵਾਲੀ ਹੋ ਗਈ ਭਾਈ, ਚਲੋ ਜਿਹੜੀ ਹੋ ਗਈ ਉੱਧਰ ਨੂੰ ਚੱਲ ਪੈਂਦੇ ਹਾਂ।
ਵਾਹ ਵਾਹ।